हाँ जी दोस्तों, किवें हो? ठीक ठाक हो? सो अज ना ਆਪਾਂ ਲੈ ਕੇ ਆਏ ਹਾਂ ਦੋਸਤੋ बहुत ਹੁੰਡਾਈ ਦੀ ਗੱਡੀਆਂ ਦੇ ਵਿੱਚ बहुत ਪ੍ਰੋਬਲਮ ਹੈ ਜਿਹੜੀ ਵੇਖਣ ਨੂੰ ਮਿਲਦੀ ਹੈ ਜਦੋਂ ਆਪਾਂ ਸਟੀਅਰਿੰਗ ਆ ਜਿਹੜਾ ਲੈਫਟ ਜਾਂ ਰਾਈਟ ਟਰਨ ਕਰਦੇ ਆ ਨਾ ਤੇ ਇਹਦੇ ਸਟੀਅਰਿੰਗ ਦੇ ਵਿੱਚ ਜਿਹੜੀ ਆ ਟਿਕ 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 ਦੀ ਆਵਾਜ਼ ਜਿਹੜੀ ਆਉਂਦੀ ਆ i20 ਹੋ ਗਈ ਵਰਨਾ ਫਲੂਡਿਕ ਹੋ ਗਈ ਜਾਂ ਕੋਈ ਵੀ ਨਵਾਂ ਮਾਡਲ ਕਹ ਲਓ ਤੇ ਆਵਾਜ਼ ਬਹੁਤ ਸੁਣਨ ਨੂੰ ਮਿਲੇਗੀ ਇਹਦੇ ਵਿੱਚ ਜਦੋਂ ਆਪਾਂ ਸਟੀਅਰਿੰਗ ਲੈਫਟ ਰਾਈਟ ਟਰਨ ਕਰਦੇ ਆ ਜਾਂ ਹੈ ਨਾ ਮੋੜਦੇ ਗੱਡੀ ਨੂੰ ਤੇ ਉਹ ਇੱਕ ਅਲੱਗ ਜੀ ਆਵਾਜ਼ ਅੰਦਰ ਆਉਂਦੀ ਆ ਮਹਿਸੂਸ ਹੁੰਦਾ ਕਿ ਜਿੱਦਾਂ ਉਹ ਇਰੀਟੇਟ ਕਰਦੀ ਆ ਆਵਾਜ਼ ਜਿਹੜੀ ਠੀਕ ਆ ਸੋ ਇਸੇ ਪ੍ਰੋਬਲਮ ਦਾ ਹੱਲ ਕਰਵਾਉਣ ਦੇ ਲਈ ਆਪਣੇ ਕੋਲੋਂ ਭਾਜੀ ਹੁਣੀ ਦਸੂਹੇ ਤੋਂ ਨੇੜੇ ਦੇ ਕੋ ਪਿੰਡ ਆ ਦਸੂਹਾ ਮਕੇਰੀਆਂ ਦਸੂਹਾ ਠੀਕ ਹੈ ਜੀ ਉਹਦੇ ਲਾਗੋਂ ਭਾਜੀ ਨੂੰ ਸਪੈਸ਼ਲੀ ਆਪਣੇ ਕੋਲੋਂ ਕੰਮ ਕਰਵਾਉਣ ਲਈ ਆਏ ਹੋਏ ਆ ਤੇ ਇਹ ਵੈਸੇ ਤਾਂ ਦਿੱਕਤ ਆ ਜਿਹੜੀ ਪੂਰੀ ਜਿਹੜੀ ਆਪਣੀ ਪਾਵਰ ਸਟੀਅਰਿੰਗ ਦੀ ਕਾਲਮ ਹੁੰਦੀ ਆ ਅਸੈਂਬਲੀ ਹੁੰਦੀ ਆ ਉਹਦੇ ਨਾਲ ਇੱਕ ਮੋਟਰ ਲੱਗੀ ਹੁੰਦੀ ਆ ਦੋਸਤੋ ਠੀਕ ਹੈ ਜੀ ਤੇ ਉਹ ਮੋਟਰ ਦੇ ਵਿੱਚ ਪ੍ਰੋਬਲਮ ਹੁੰਦੀ ਆ ਵੈਸੇ ਤਾਂ ਉਹ ਮੋਟਰ ਚੇਂਜ ਹੀ ਕਰ ਦਿੱਤੀ ਆ ਲੇਕਿਨ ਜਦੋਂ ਕਿਸੇ ਦੀ ਰਿਕੁਆਇਰਮੈਂਟ ਹੋਏਗੀ ਆਪਾਂ ਮਤਲਬ ਇਹਨੂੰ ਰਿਪੇਅਰ ਕਰ ਲਈਏ ਜਾਂ ਨਾ ਹਰ ਇੱਕ ਦਾ ਆਪਣਾ ਬਜਟ ਹੁੰਦਾ ਹਰ ਇੱਕ ਅਲੱਗ-ਅਲੱਗ ਹੈ ਨਾ ਸਿਚੁਏਸ਼ਨ ਹੁੰਦੀ ਕਿਸੇ ਦੀ ਅਲੱਗ ਹੈ ਮੇਰੀ ਅਲੱਗ ਹੈ ਨਾ ਕਿਸੇ ਦੀ ਜਿੱਦਾਂ ਤੇ ਉਹਦੇ ਅਕੋਰਡਿੰਗ ਅੱਜ ਭਾਜੀ ਨੂੰ ਸਪੈਸ਼ਲ ਕੰਮ ਕਰਵਾਉਣ ਲਈ ਆਏ ਹੋਏ ਆਪਣੀ ਵੀਡੀਓ ਦੇਖ ਕੇ ਰਿਪੇਅਰ ਦੀ ਤੇ ਅੱਜ ਆਪਾਂ ਇਹਨਾਂ ਦੀ ਮੋਟਰ ਆ ਜਿਹੜੀ ਸਟੀਅਰਿੰਗ ਦੀ ਪਾਵਰ ਸਟੀਅਰਿੰਗ ਦੀ ਰਿਪੇਅਰ ਕਰਕੇ ਦਾਂਗੇ ਤੇ ਬਿਲਕੁਲ ਜਿਹੜੀ ਪ੍ਰੋਬਲਮ ਆ ਆਪਣੇ ਵੱਲੋਂ ਤੇ 99% ਆ ਜਿਹੜੀ ਕੋਸ਼ਿਸ਼ ਕਰਾਂਗੇ ਕਿ ਪ੍ਰੋਬਲਮ ਜਿਹੜੀ ਹੈ ਸੋਲਵ ਹੋ ਜੇ ਤੇ ਬਾਕੀ ਕਰਦੇ ਆ ਸ਼ੁਰੂ ਵੀਡੀਓ ਨੂੰ ਤੇ ਜੇ ਤੁਹਾਨੂੰ ਵੀ ਕੋਈ ਇਦਾਂ ਦੀ ਪ੍ਰੋਬਲਮ ਆ ਰਹੀ ਹੈ ਤੁਹਾਡੀ ਗੱਡੀ ਵਿੱਚ ਆ ਰਹੀ ਹੈ ਕਿੱਦਾਂ ਵੀ ਆ ਰਹੀ ਆ ਤੇ ਤੁਸੀਂ ਇਹ ਵੀਡੀਓ ਦੇਖ ਕੇ ਤੇ ਤੁਸੀਂ ਮਤਲਬ ਇਹ ਚੀਜ਼ ਦਾ ਸੋਲੂਸ਼ਨ ਵੀ ਕਰਵਾ ਸਕਦੇ ਹੋ ਆਪਣੇ ਨੇੜੇ ਤੇੜੇ ਕਰਵਾ ਸਕਦੇ ਹੋ ਕਿਤੋਂ ਠੀਕ ਆ ਜ਼ਰੂਰੀ ਨਹੀਂ ਹੈਗਾ ਕਿ ਆਪਣੇ ਕੋਲ ਹੀ ਆਉਣਾ ਸੋ ਕੋਸ਼ਿਸ਼ ਕਰਾਂਗੇ ਕਿ ਪੂਰਾ A to Z ਤੱਕ ਕਵਰਿੰਗ ਕਰੀਏ ਬਣੇ ਰਹੋ ਵੀਡੀਓ ਦੇ ਨਾਲ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਔਰ ਚੈਨਲ ਫੋਲੋ ਭਾਵੇਂ ਤੁਸੀਂ ਨਾ ਕਰਿਓ ਕੋਈ ਚੱਕਰ ਨਹੀਂ ਸਹੁੰ ਪਾਈ ਹੋਈ ਹੈ ਕਿ ਨਹੀਂ ਫੋਲੋ ਕਰਨਾ ਚੈਨਲ ਨੂੰ ਠੀਕ ਹੈ ਨਹੀਂ ਸਬਸਕ੍ਰਾਈਬ ਕਰਨਾ ਕੋਈ ਚੱਕਰ ਨਹੀਂ ਅਸੀਂ ਮਿਹਨਤ ਥੋੜੀ ਕਰਦੇ ਪਏ ਆ ਨਾ ਤਾਂ ਕਰਕੇ ਸੋ ਜਦੋਂ ਇਹਨੂੰ ਘੁਮਾਵਾਂਗੇ ਨਾ ਇੱਕ ਆਵਾਜ਼ ਦੋਸਤੋ ਸੁਣਿਓ ਧਿਆਨ ਨਾਲ ਹੋ ਸਕਦਾ ਪੂਰੀ ਕਵਰਿੰਗ ਨਾ ਹੋਏ ਇਹਦੇ ਵਿੱਚ ਆਵਾਜ਼ ਦੀ ਲੇਕਿਨ ਟਕ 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 ਦੀ ਆਵਾਜ਼ ਆ ਰਹੀ ਹੈ ਠੀਕ ਆ ਇਹ ਮੋਟਰ ਆਪਾਂ ਡਿਸਮੈਂਟਲ ਕੀਤੀ ਹੋਈ ਹੈ ਠੀਕ ਹੈ ਜੀ ਇਹਦੇ ਅੰਦਰਲੀ ਬਾਡੀ ਆ ਮੈਗਨੇਟ ਤੇ ਮਸਲਾ ਸਾਰਾ ਹੈਗਾ ਇੱਕ ਤਾਂ ਹੈਗਾ ਦੋਸਤੋ ਇਹ ਵਾਲਾ ਬੈਰਿੰਗ ਛੋਟੇ ਵਾਲਾ ਠੀਕ ਆ ਤੇ ਇਹ ਆਪਣਾ ਰੂਟਰ ਆ ਤੇ ਜਿਹੜੀ ਆਵਾਜ਼ ਆਉਂਦੀ ਸੀਗੀ ਆਵਾਜ਼ ਤੁਸੀਂ ਨੋਟਿਸ ਕਰ ਸਕਦੇ ਹੋ ਠੀਕ ਹੈ ਜੀ ਜਿਹੜੀ ਆਵਾਜ਼ ਆ ਇੱਕ ਤੇ ਇਹਦੇ ਨਾਲ ਕਾਰਬਨ ਟੱਚ ਕਰਦੇ ਪਏ ਆ ਥੋੜੇ ਮਤਲਬ ਆਊਟ ਹੋਇਆ ਸਿਸਟਮ ਤੇ ਇੱਕ ਦੇ ਜਿਹੜਾ ਸੈਂਟਰ ਦੇ ਵਿੱਚ ਦੋਸਤੋ ਬੈਰਿੰਗ ਹੁੰਦਾ ਨਾ ਉਹ ਬੈਰਿੰਗ ਦੇ ਕਰਕੇ ਜਿਹੜੀ ਜ਼ਿਆਦਾ ਆਵਾਜ਼ ਆ ਰਹੀ ਹੈ ਆੜੀ ਆਵਾਜ਼ ਆ ਠੀਕ ਹੈ ਜੀ ਸੋ ਇਹਨੂੰ ਹਾਈਡ੍ਰੋਲਿਕ ਪ੍ਰੈਸ ਦੇ ਉੱਪਰ ਇਹਨੂੰ ਕੱਢ ਕੇ ਖੋਲ ਕੇ ਤੇ ਇਹਦੇ ਇੰਟਰਨਲ ਜਿਹੜਾ ਬੈਰਿੰਗ ਆ ਤੇ ਕਾਰਬਨ ਵਗੈਰਾ ਸਾਰੇ ਇਹਨੂੰ ਕਲੀਨ ਕਰਕੇ ਵਧੀਆ ਤਰੀਕੇ ਨਾਲ ਤੇ ਦੁਬਾਰਾ ਤੋਂ ਇਹਨੂੰ ਚੱਲਣ ਯੋਗ ਆ ਜਿਹੜੀ ਬਣਾ ਦਾਂਗੇ ਠੀਕ ਹੈ ਜੀ तो मोटर वाला तो चलो सिस्टम हैगा ठीक है दोस्तों एक अलग जगह है ना मोटर वो तो आप रिपेयर करना सीगा ये गड्डी हैगी दोस्तों पुश बटन स्टार्ट ठीक है जी ये चाबी है की है देख सकते हो ये अपना इग्निशन हैगा स्विच हैगा हुण मसला इदां कि जदों आपां इनू स्टार्ट करते हैं दोस्तों तो क्लच प्रैस करना जिहड़ा बहुत जरूरी हुंदा बिना क्लच प्रैस कीते जिहड़ी अपनी गड्डी है पैडल प्रैस कीते बिना है ना कई मॉडलों में ब्रेक का पैडल प्रैस करना पैंदा ठीक है इदा हर ब्रांड का वक्रा वक्रा होंदा कई क्लच का पैडल प्रैस करना पैंदा लेकिन प्रैस करना पैंदा ब्रेक एक्सीलेटर ब्रेक ते सॉरी क्लच पैडल ਇਹਦੇ ਵਿੱਚ ਕੀ ਹੋ ਰਿਹਾ ਕਿ ਜਿਹੜਾ ਆਪਣਾ ਕੋਈ ਵੀ ਪੈਡਲ ਦੇਖੋ ਕੋਈ ਛੇੜਛਾੜ ਨਹੀਂ ਕੀਤੀ ਹੋਈ ਠੀਕ ਹੈ ਨਾ ਹੁਣ ਇਹ ਮੜਾ ਸਾਈਡ ਨੂੰ ਆ ਬ੍ਰੇਕ ਪੈਡਲ ਇਹਦੇ ਨੀਚੇ ਆ ਠੀਕ ਆ ਦੇਖ ਸਕਦੇ ਹੋ ਕੋਈ ਪ੍ਰੈਸ ਨਹੀਂ ਹੋਇਆ ਪੈਡਲ ਕੋਈ ਕੁਛ ਨਹੀਂ ਲਓ ਜੀ ਠੀਕ ਆ ਬਰਾਬਰ ਨੇ ਦੋਨੇ ਪੈਡਲ ਹੁਣ ਜਦੋਂ ਆਪਾਂ ਇਗਨੀਸ਼ਨ ਆਨ ਕਰਾਂਗੇ ਨਾਲ ਹੀ ਸੈਲਫ ਵੱਜ ਜਾਊਗਾ ਇਹ ਦੇਖ ਸਕਦੇ ਹੋ ਇੱਕ ਇਗਨੀਸ਼ਨ ਆਨ ਕੀਤਾ ਨਾਲ ਹੀ ਸੈਲਫ ਵੱਜ ਗਿਆ ਗੱਡੀ ਸਟਾਰਟ ਠੀਕ ਆ ਕੋਈ ਕਲਚ ਨਹੀਂ ਪ੍ਰੈਸ ਕਰਨਾ ਪਿਆ ਦੋਸਤੋ ਕੋਈ ਬ੍ਰੇਕ ਨਹੀਂ ਪ੍ਰੈਸ ਕਰਨੀ ਕੋਈ ਕੁਛ ਨਹੀਂ ਠੀਕ ਆ ਦੁਬਾਰਾ ਤੋਂ ਇੱਕ ਵਾਰ ਚੈੱਕ ਕਰਵਾ ਦਿੰਦਾ ਮੈਂ ਲਓ ਜੀ ਇਹ ਬੰਦ ਕਰਤੀ ਠੀਕ ਆ ਇਹ ਸਾਈਡ ਪੈਂਡਲ ਆ ਠੀਕ ਆ ਕੋਈ ਕੁਛ ਨਹੀਂ ਕੀਤਾ ਹੋਇਆ ਇਹ ਆ ਲਓ ਠੀਕ ਆ ਜੀ ਆ ਦੇਖਿਓ ਹੁਣ ਮੈਂ ਦਬਤਾ ਗੱਡੀ ਸਟਾਰਟ ਠੀਕ ਹੈ ਨਾ ਦੁਬਾਰਾ ਤੋਂ ਫਿਰ ਦਿਖਾ ਦਿੰਦੇ ਆ ਕਿਉਂਕਿ ਤੁਹਾਨੂੰ ਹੋ ਸਕਦਾ ਕਈ ਵਾਰੀ ਕਵਰਿੰਗ ਨਾ ਵਿੱਚ ਹੋਏ ਇਹ ਇਗਨੀਸ਼ਨ ਆਫ ਕੀਤਾ ਹੁਣ ਆਫ ਆ ਇਹ ਲੱਗਿਆ ਮੈਨੂੰ ਦੱਬਣ ਆਨ ਕੀਤਾ ਨਾਲ ਹੀ ਸੈਲਫ ਵੱਜ ਗਿਆ ਠੀਕ ਆ ਸੋ ਇਹ ਜਿਹੜੀ ਪ੍ਰੋਬਲਮ ਕ੍ਰੀਏਟ ਹੋ ਰਹੀ ਆ ਕਿਉਂਕਿ ਕਈ ਵਾਰੀ ਦੋਸਤੋ ਇਦਾਂ ਹੋ ਜਾਂਦਾ ਕਈ ਵਾਰੀ ਨੁਕਸਾਨ ਵੀ ਹੋ ਜਾਂਦਾ ਇਦਾਂ ਇਹਦੇ ਵਿੱਚ ਵੀਕ ਪੁਆਇੰਟ ਕੀ ਹੈ ਕਿ ਮੰਨ ਲਓ ਗੱਡੀ ਆਪਾਂ ਕਿਤੇ ਪਾਰਕ ਕੀਤੀ ਆ ਜਾਂ ਨਾ ਕਿਤੇ ਫੈਮਿਲੀ ਨਾਲ ਜਾ ਰਹੇ ਆ
ਤੇ ਗੱਡੀ ਆਪਾਂ ਬੰਦ ਕੀਤੀ ਆ ਤੇ ਆਪਾਂ ਨਿਊਟਰਲ ਨਹੀਂ ਕੀਤੀ ਗੱਡੀ, ਆਪਾਂ ਗੇਅਰ ਦੇ ਵਿੱਚ ਹੀ ਬੰਦ ਕਰ ਦਿੱਤੀ ਗੱਡੀ, ਠੀਕ ਹੈ ਨਾ। ਮੰਨ ਲਓ ਪਹਿਲਾ ਪਿਆ ਹੋਇਆ, ਦੂਜਾ ਜਾਂ ਕੋਈ ਵੀ ਗੇਅਰ ਪਿਆ, ਗੇਅਰ 'ਚ ਆਪਾਂ ਗੱਡੀ ਬੰਦ ਕਰਤੀ, ਆਪਾਂ ਚੱਲ ਗਏ। ਚਾਬੀ ਇਗਨੀਸ਼ਨ ਚਾਬੀ ਵਿੱਚੇ ਸੀਗੀ ਹੈ ਨਾ, ਫੈਮਿਲੀ ਬੈਠੀ ਹੋਈ ਨਾਲ। ਤੇ ਕਈ ਵਾਰੀ ਹੁੰਦਾ ਕਿ ਦੋਸਤੋ ਬੱਚੇ, ਕਈ ਵਾਰੀ ਕਿ ਬੱਚਿਆਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੁੰਦਾ। ਉਹ ਮੰਨ ਲਓ ਹੁਣ ਕਿਸੇ ਹੈ ਨਾ ਖੇਡਦੇ ਕੋਈ ਇਹਨੂੰ ਪ੍ਰੈਸ ਕਰ ਦਿੱਤਾ ਬਟਨ ਨੂੰ, ਗੱਡੀ ਆਪਣੀ ਗੇਅਰ ਦੇ ਵਿੱਚ ਆ, ਠੀਕ ਆ। ਕੋਈ ਵੀ ਗੇਅਰ ਮੰਨ ਲਓ ਸਿਲੈਕਟ ਹੋਇਆ ਲੱਗਿਆ ਹੋਇਆ, ਤੇ ਜਦੋਂ ਇਹਨੂੰ ਪ੍ਰੈਸ ਕੀਤਾ ਨਾਲ ਦੀ ਨਾਲ ਗੱਡੀ ਜਿਹੜਾ ਇੰਜਨ ਦੋਸਤੋ ਸਟਾਰਟ ਹੋਏ ਨਾ। ਤੇ ਜਦੋਂ ਇੰਜਨ ਸਟਾਰਟ ਹੋ ਗਿਆ ਤਾਂ ਗੱਡੀ ਜਿਹੜੀ ਅੱਗੇ ਐਕਸੀਡੈਂਟ ਹੋਏਗੀ, ਕਿਸੇ ਨਾਲ ਵੱਜੇਗੀ। ਅੱਗੇ ਜੇ ਗੱਡੀ ਖੜੀ ਹੈ ਉਹਦੇ 'ਚ ਵੱਜੇਗੀ। ਜੇ ਰਿਵਰਸ ਗੇਅਰ ਵਿੱਚ ਗੱਡੀ ਆ ਤੇ ਬੈਕ ਨੂੰ ਜਾਊਗੀ, ਬੈਕ ਕਿਸੇ ਨੂੰ ਹਿੱਟ ਕਰੂਗੀ, ਠੀਕ ਹੈ ਨਾ। ਤੇ ਉਸ ਕੰਡੀਸ਼ਨ ਦੇ ਵਿੱਚ ਜਿਹੜਾ ਨੁਕਸਾਨ ਹੋ ਜਾਂਦਾ। ਬਾਕੀ ਇਹ ਚੀਜ਼ਾਂ ਜਿਹੜੀਆਂ ਨੇ ਇਹ ਤਾਂ ਜਿੱਥੋਂ ਸਰਵਿਸ ਕਰਵਾਉਂਦੇ ਆਪਾਂ ਉਹਨਾਂ ਦਾ ਫਰਜ਼ ਬਣਦਾ ਕਿ ਦੱਸਣਾ, ਠੀਕ ਆ। ਹੁਣ ਭਾਜੀ ਹੁਣੇ ਆਪਣੇ ਕੋਲ ਆਏ ਸੀਗੇ ਤੇ ਮੈਨੂੰ ਲੱਗਿਆ ਥੋੜਾ ਫਰਕ ਲੱਗਿਆ, ਤਾਂ ਮੈਂ ਇਹਨੂੰ ਦੱਸਿਆ ਕਿ ਭਾਜੀ ਬਿਨਾਂ ਕਲਚ ਤੋਂ ਗੱਡੀ ਸਟਾਰਟ ਹੋ ਰਹੀ ਹੈ, ਪ੍ਰੋਬਲਮ ਆ ਗੱਡੀ ਦੇ ਵਿੱਚ, ਠੀਕ ਆ। ਕੋਈ ਨੁਕਸਾਨ ਵੀ ਹੋ ਸਕਦਾ, ਕੋਈ ਹਾਦਸਾ ਹੋ ਸਕਦਾ ਹੈ ਨਾ। ਤੇ ਇਹ ਹੁਣ ਜਿਹੜੀ ਦੋਸਤੋ ਸਾਰੀ ਕਹਾਣੀ ਜਿਹੜੀ ਸ਼ੁਰੂ ਹੋ ਰਹੀ ਆ, ਖਰਾਬ ਹੋਈ ਹੈ ਨਾ, ਇਹ ਜਿਹੜੀ ਹੈਗੀ ਆ, ਇਹ ਆਪਣਾ ਹੈਗਾ ਦੋਸਤੋ ਸਵਿਚ ਕਲਚ ਦਾ, ਠੀਕ ਆ। ਜਦੋਂ ਆਪਾਂ ਪ੍ਰੈਸ ਕਰਨਾ ਤੇ ਇਹ ਸਵਿਚ ਜਿਹੜਾ ਦੋਸਤੋ ਅੰਦਰ ਚਲ ਜਾਣਾ, ਹਾਂ, ਜਿਹਦੇ ਨਾਲ ਆਪਣਾ ਸਿਗਨਲ ਮਿਲ ਜਾਏਗਾ ECM ਨੂੰ, ਹੈ ਨਾ। ਜੋ ਵੀ ਆਪਣਾ ਪ੍ਰੋਗਰਾਮ ਕੀਤਾ ਹੁੰਦਾ ਉਹਦੇ ਅਕੋਰਡਿੰਗ ਜਦੋਂ ਇਹ ਅੰਦਰ ਚਲ ਜਾਊਗਾ, ਸਿਗਨਲ ਮਿਲ ਜਾਊਗਾ ਕਿ ਗੱਡੀ ਸਟਾਰਟ ਕਰਨ ਦੀ ਕੰਡੀਸ਼ਨ ਵਿੱਚ ਆ ਡਰਾਈਵਰ, ਤੇ ਹੁਣ ਇਹਨੂੰ ਸੈਲਫ ਮਾਰਨ ਦੀ ਇਜਾਜ਼ਤ ਹੈ ਜਿਹੜੀ ਦਿੱਤੀ ਜਾਵੇ, ਹੈ ਨਾ। ਤੇ ਇਹ ਹੋਇਆ ਕੀ ਆ ਕਿ ਦੋਸਤੋ ਇਹ ਸਵਿਚ ਜਿਹੜਾ ਸਟਕ ਹੋਇਆ ਬਿਲਕੁਲ, ਠੀਕ ਆ, ਸਟਕ ਹੋ ਗਿਆ, ਚੋਕ ਹੋ ਗਿਆ, ਇਹ ਅੰਦਰ ਹੀ ਅਟਕਿਆ ਹੋਇਆ, ਠੀਕ ਆ। ਬੰਦ ਪੋਜੀਸ਼ਨ ਦੇ ਵਿੱਚ ਹੀ ਅਟਕਿਆ ਹੋਇਆ, ਜਿਹਦੇ ਨਾਲ ਕੀ ਹੋ ਰਿਹਾ, ਗੱਡੀ ਦਾ ਆਪਾਂ ਇਗਨੀਸ਼ਨ ਔਨ ਕਰਦੇ ਆ ਸਾਰੀ ਜਿਹੜਾ ਸੈਲਫ ਵੱਜ ਜਾਂਦਾ। ਤੇ ਆਹ ਕਹਾਣੀ ਆ ਸਾਰੀ ਦੋਸਤੋ। ਤੇ ਇਹਨੂੰ ਹੁਣ ਖੋਲਦੇ ਆ, ਖੋਲ ਕੇ ਇਹਨੂੰ ਬਿਲਕੁਲ ਸਮੂਥ ਕਰਕੇ, ਜੇ ਚੇਂਜ ਕਰਨਾ ਪਿਆ ਤਾਂ ਚੇਂਜ ਵੀ ਕਰ ਦਾਂਗੇ, ਕੋਈ ਚੱਕਰ ਨਹੀਂ। ਤੇ ਜਿਹੜਾ ਮਸਲਾ ਉਹਦਾ ਹੱਲ ਕਰੀਏ। ਇੱਕ ਤਾਂ ਇਹ ਹੋ ਗਿਆ, ਇੱਕ ਆਪਣਾ ਜਿਹੜਾ AC ਦਾ ਜਿਹੜਾ ਸਿਸਟਮ ਹੈਗਾ ਇਹ, ਠੀਕ ਆ। ਉਹਦੇ ਵਿੱਚ ਜਦੋਂ ਆਪਾਂ ਜਿਹੜੀ ਹਵਾ ਵਾ ਆਪਣਾ ਵਿੰਡਸ਼ੀਲਡ ਵੱਲ ਨੂੰ ਕਰ ਦਿੰਦੇ ਆ ਜਦੋਂ, ਹੈ ਨਾ, ਉਹ ਸੱਸ ਜੰਮੀ ਹੁੰਦੀ ਆ, ਹੈ ਨਾ, ਬਰਸਾਤ ਦੇ ਮੌਸਮ ਵਿੱਚ। ਤੇ ਉਹ ਹੁੰਦਾ ਕੀ ਆ ਕਿ ਸ਼ੀਸ਼ੇ ਦੇ ਉੱਪਰ ਜਿਹੜੀ ਆ ਇਹ ਸਾਈਡ ਤੇ ਜਿਹੜੀ ਆ 에ਅਰ ਦੀ ਡਾਇਰੈਕਸ਼ਨ ਜਿਹੜੀ ਆ ਚੇਂਜ ਨਹੀਂ ਹੋ ਰਹੀ, ਵਿੰਡਸ਼ੀਲਡ ਵੱਲ ਨੂੰ ਜਿਹੜੀ ਹਵਾ ਉਹਦਾ ਫਲੋ ਨਹੀਂ ਜਾ ਰਿਹਾ, ਠੀਕ ਆ। ਅਗਰ ਆਪਾਂ ਇੱਥੋਂ ਕਰ ਵੀ ਦਿੰਨੇ ਆ, ਮੰਨ ਲਓ AC ਲੱਗਾ ਹੋਇਆ, ਠੀਕ ਹੈ ਨਾ, ਆਪਾਂ ਇੱਥੋਂ ਇਹਨੂੰ ਪੂਰਾ ਸ਼ੀਸ਼ੇ ਵੱਲ ਨੂੰ ਕਰ ਦਿੱਤਾ, ਠੀਕ ਆ। ਇੱਥੋਂ ਵੀ ਦਿਖਾ ਰਿਹਾ ਆਪਣੀ ਸਕਰੀਨ ਤੇ, ਲੇਕਿਨ ਇੱਧਰ ਜਿਹੜਾ ਹਵਾ ਦਾ ਕੋਈ ਵੀ ਫਲੋ ਨਹੀਂ ਹੈਗਾ। ਸੋ ਇਹਨੂੰ ਦੇਖਦੇ ਆ ਕਿ ਕੀ ਪ੍ਰੋਬਲਮ ਆ, ਕਿਸ ਜਗ੍ਹਾ ਤੇ ਅਟਕਿਆ ਹੋਇਆ। ਲੇਕਿਨ ਪਹਿਲਾਂ ਇਹਦਾ ਸਟਾਰਟਿੰਗ ਦਾ ਮਸਲਾ ਜਿਹੜਾ ਆਪਾਂ ਹੱਲ ਕਰ ਲਈਏ, ਠੀਕ ਆ। ਸੋ ਆਹ ਦੋਸਤੋ ਸਵਿਚ ਆ, ਠੀਕ ਆ ਜੀ। ਤੇ ਇਹੋ ਹੀ ਕਹਾਣੀ ਸੀਗੀ, ਜਿਹੜਾ ਇਹ ਨਾ ਸਵਿਚ ਇਦਾਂ ਅੰਦਰ ਅਟਕਿਆ ਹੋਇਆ ਸੀਗਾ, ਜਿਹਦੇ ਨਾਲ ਉਹ ਸਿਗਨਲ ਜਾ ਰਿਹਾ ਸੀਗਾ ਕਿ ECM ਨੂੰ ਕਹ ਲਓ, ਹੈ ਨਾ, ਜਾਂ ਸਟਾਰਟਰ ਮੋਟਰ ਸਿਗਨਲ ਜਾ ਰਿਹਾ ਸੀਗਾ ਕਿ ਆਪਣਾ ਕਲੀਅਰ ਆ ਕੰਮ, ਤੇ ਆਪਾਂ ਗੱਡੀ ਜਿਹੜੀ ਆ ਹੁਣ ਸਟਾਰਟ ਕਰ ਦਈਏ, ਠੀਕ ਹੈ ਨਾ। ਤੇ ਇਹਦੇ ਕਰਕੇ ਸਾਰੀ ਪ੍ਰੋਬਲਮ ਆ ਰਹੀ ਸੀ। ਹੁਣ ਇਹਨੂੰ ਕਰ ਦਿੱਤਾ ਆਪਾਂ ਸਮੂਥ ਕਰ ਦਿੱਤਾ, ਖੋਲ ਕੇ। ਕਾਰਬਨ ਜੰਮੀ ਹੋਈ ਬਹੁਤ ਜ਼ਿਆਦਾ, ਠੀਕ ਹੈ ਜੀ। ਸਮੂਥ ਕਰਕੇ ਬਿਲਕੁਲ ਵਧੀਆ ਚੱਲਦਾ ਪਿਆ। ਹੁਣ ਇਹਨੂੰ ਫਿੱਟ ਕਰਕੇ ਦੇਖਦੇ ਹਾਂ। ਤੇ ਇਹਦੇ ਕਰਕੇ ਸਾਰੀ ਜਿਹੜੀ ਆ ਖੇਡ ਖਰਾਬ ਹੋ ਰਹੀ ਸੀ ਆਪਣੀ। ਬਿਲਕੁਲ ਬਾਹਰ ਆ ਰਿਹਾ ਨਾ ਵਧੀਆ, ਜਿੰਨਾ ਅੰਦਰ ਜਾ ਰਿਹਾ ਪੁਸ਼ ਕਰਦੇ ਪਏ ਉਹਨਾਂ ਬਾਹਰ ਹੋ ਰਿਹਾ। ਸਵਿਚ ਦੋਸਤੋ ਕਰਤਾ ਆਪਾਂ ਕਨੈਕਟ, ਠੀਕ ਆ ਜੀ। ਤੇ ਇਹਨੂੰ ਥੋੜਾ ਚੁੱਕਣਾ ਪੈਣਾ ਸਟੀਅਰਿੰਗ ਵੀਲ ਨੂੰ, ਓਕੇ, ਠੀਕ ਆ ਜੀ। ਸੋ ਕਨੈਕਟ ਕਰ ਦਿੱਤਾ ਆਪਣਾ। ਇਕੱਲੇ ਦੋਸਤੋ ਥੋੜੀ ਨਾ ਵੀਡੀਓ ਸ਼ੂਟ ਕਰਨੀ ਬਹੁਤ ਔਖਾ ਕੰਮ ਹੁੰਦਾ, ਬਹੁਤ ਮੁਸ਼ਕਿਲ ਆਉਂਦੀ ਹੈ ਯਾਰ, ਠੀਕ ਆ। ਤੇ ਨਾਲ ਦੀ ਨਾਲ ਯਾਰ ਕਰ ਦਿਆ ਕਰੋ ਲਾਈਕ ਸ਼ੇਅਰ ਕਰ ਦਿਆ ਕਰੋ, ਠੀਕ ਆ। ਹੌਸਲਾ ਜਿਹਾ ਵਧਿਆ ਰਹਿੰਦਾ ਮੇਰਾ ਵੀਰ, ਹੋਰ ਨਹੀਂ ਗੱਲ ਕੋਈ, ਠੀਕ ਆ। ਸਵਿਚ ਦੋਸਤੋ ਆਪਾਂ ਕਰ ਦਿੱਤਾ ਪੂਰਾ ਐ ਫਿਕਸ ਕਰ ਦਿੱਤਾ, ਠੀਕ ਆ। ਜਿੱਥੇ ਉਹਦੀ ਹੈਗੀ ਸੀਗੀ ਲੋਕੇਸ਼ਨ, ਇਹ ਮੇਰੇ ਪੈਰ ਦੇ ਉੱਪਰ ਦੇ ਬਣਿਆ, ਠੀਕ ਆ ਜੀ। ਤੇ ਹੁਣ ਆਪਾਂ ਦੇਖ ਲਓ ਇਗਨੀਸ਼ਨ ਕਰ ਦਿੱਤਾ ਆਫ, ਠੀਕ ਆ ਜੀ। ਪੁਸ਼ ਕੀਤਾ, ਔਨ ਕੀਤਾ, ਗੱਡੀ ਜਿਹੜੀ ਆ ਸਟਾਰਟ ਨਹੀਂ ਹੋਈ, ਠੀਕ ਆ। RPM ਦੇਖ ਸਕਦੇ ਹੋ। ਹੁਣ ਜਦੋਂ ਆਪਾਂ ਇਹ ਦੁਬਾਰਾ ਤੋਂ ਇਗਨੀਸ਼ਨ ਫੇਰ ਆਫ ਕਰਤਾ, ਠੀਕ ਆ ਜੀ। ਹੁਣ ਆਪਾਂ ਕਲੱਚ ਲੱਗੇ ਆ ਪ੍ਰੈਸ ਕਰਨ, ਠੀਕ ਆ ਦੋਸਤੋ। ਕਲੱਚ ਕਰ ਦਿੱਤਾ ਪ੍ਰੈਸ, ਤੇ ਇੱਕ ਮਿੰਟ ਜੀ, ਆ ਲਓ ਫੜੋ ਜੀ, ਠੀਕ ਆ ਜੀ। ਵਧੀਆ ਸਟਾਰਟ ਹੋ ਰਹੀ ਹੈ, ਕਲੱਚ ਦੇ ਨਾਲ ਸਟਾਰਟ ਹੋ ਰਹੀ ਹੈ। ਤੇ ਪਹਿਲਾਂ ਕੀ ਸੀਗਾ, ਪਹਿਲਾਂ ਦੋਸਤੋ ਪੂਰਾ ਰਿਸਕ ਸੀਗਾ ਗੱਡੀ ਦਾ, ਠੀਕ ਆ ਜੀ। ਪੂਰਾ ਰਿਸਕ ਸੀਗਾ ਕਿਤੇ ਨੁਕਸਾਨ ਹੋਣ ਦਾ, ਠੀਕ ਆ। ਹੁਣ ਆਪਾਂ ਬੰਦ ਕਰਤਾ। ਹੁਣ ਆਪਾਂ ਇਕੱਲੇ ਨੂੰ ਬਿਨਾਂ ਕਲੱਚ ਦਬਾਏ ਇਕੱਲੇ ਨੂੰ ਔਨ ਕਰਾਂਗੇ, ਨਹੀਂ ਗੱਡੀ ਸਟਾਰਟ ਹੋਏਗੀ। ਇਗਨੀਸ਼ਨ ਚਾਹੇ ਔਨ ਹੋ ਜਾਏ, ਗੱਡੀ ਨਹੀਂ ਸਟਾਰਟ ਹੋਏਗੀ, ਠੀਕ ਆ। ਆਫ ਕੀਤਾ, ਕਲੱਚ ਪ੍ਰੈਸ, ਲਓ ਜੀ। ਤੇ ਇਹ ਆਪਣਾ ਹੈਗਾ ਦੋਸਤੋ ਸ਼ਿਫਟਰ ਵੀ ਕਹਿ ਸਕਦੇ ਆਪਾਂ ਇਹਨੂੰ, ਕਿਉਂਕਿ ਜਿਹੜਾ ਜਿੱਥੇ ਆਪਾਂ ਸ਼ਿਫਟ ਕਰਨਾ ਨਾ 에ਅਰ ਨੂੰ ਕੰਟਰੋਲ, ਜਿਹੜੀ ਵੀ ਡਾਇਰੈਕਸ਼ਨ ਦੇ ਵਿੱਚ ਚੇਂਜ ਕਰਨਾ, ਇਹ ਆਪਣੀ ਮੋਟਰ ਦਿੱਤੀ ਹੋਈ ਹੈ ਦੋਸਤੋ, ਠੀਕ ਆ। ਤੇ ਇਹ ਆਪਣਾ ਅੱਗੇ ਫਰੇਮ ਬਣਿਆ ਹੋਇਆ ਮੋਟਰ ਦੇ, ਜਿੱਦਾਂ ਵੀ ਆਪਾਂ ਇਹਨੂੰ ਅੱਗੋਂ ਸਿਲੈਕਟ ਕਰਾਂਗੇ, ਠੀਕ ਆ, ਕਮਾਂਡ ਦਾਂਗੇ,
ਤੇ ਇਹ ਜਿਹੜੀ ਮੋਟਰ ਆ ਇਹ ਰੋਟੇਟ ਕਰੇਗੀ ਦੋਸਤੋ, ਘੁੰਮੇਗੀ। ਠੀਕ ਆ, ਘੁੰਮਣ ਦੇ ਨਾਲ ਕੀ ਹੋਏਗਾ, ਇਹ ਜਿਹੜੇ ਰਸਤੇ ਨੇ ਇਹਦੇ ਵਿੱਚ ਇੱਕ ਰੌਡ ਫਸੀ ਹੁੰਦੀ ਆ ਜਿਹੜੇ ਵੀ ਸ਼ਟਰ ਦੀ, ਜੇ ਕਹ ਲਓ ਆਪਾਂ ਵਿੰਡਸ਼ੀਲਡ ਨਾਲ ਕਰਨਾ ਤੇ ਉਸ ਗੇਟ ਦੀ ਜਿਹੜੀ ਰੌਡ ਆ ਲੀਵਰ ਇੱਥੇ ਫਸਿਆ ਹੋਏਗਾ। ਜੇ ਪੈਰਾਂ ਨੂੰ ਏਅਰ ਕਰਨੀ ਆ ਤਾਂ ਇੱਧਰ ਫਸਿਆ ਹੋਊਗਾ। ਤੇ ਜਦੋਂ ਇਹ ਡਾਇਰੈਕਸ਼ਨ ਦੋਸਤੋ ਘੁਮਾਊਗਾ ਤਾਂ ਉਦੋਂ ਜਿੱਧਰ ਨੂੰ ਆਪਾਂ ਚੇਂਜ ਕਰਨਾ ਉਧਰ ਨੂੰ ਇਹਦਾ ਫਲੋ ਜਿਹੜਾ ਏਅਰ ਦਾ ਬਣ ਜਾਊਗਾ। ਠੀਕ ਆ, ਇਹ ਨੀਚੋਂ ਮੈਂ ਖੋਲਿਆ ਹੋਇਆ ਤੇ ਇਹ ਜਿਹੜੀ ਹੈਗੀ ਆ ਉੱਪਰ ਦੋਸਤੋ, ਇਹ ਆ ਜਿਹੜੀ ਮੇਰੀ ਉਂਗਲ ਲੱਗ ਗਿਆ। ਠੀਕ ਆ, ਇਹ ਜਿਹੜਾ ਸ਼ਟਰ ਹੈਗਾ ਉੱਪਰੋਂ ਵਿੰਡਸ਼ੀਲਡ ਵੱਲ ਨੂੰ ਹਵਾ ਕਰਨ ਦਾ। ਠੀਕ ਆ ਜੀ, ਹੁਣ ਜਦੋਂ ਇਹਨੂੰ ਘੁਮਾਉਂਦੇ ਆ ਤਾਂ ਏਅਰ ਜਿਹੜੀ ਆ ਉੱਪਰ ਆ ਰਹੀ ਹੈ ਬਿਲਕੁਲ। ਠੀਕ ਆ, ਜੋ ਨੀਚੇ ਕਰ ਦਿੰਦੇ ਆ ਤਾਂ ਸਾਹਮਣੇ ਹੋ ਰਹੀ ਹੈ। ਸੋ ਇੱਥੋਂ ਵਰਕਿੰਗ ਕਰਦਾ, ਬਟ ਮੋਟਰ ਚੈੱਕ ਕਰਨੀ ਪਏਗੀ, ਮੋਟਰ ਸੜੀ ਤਾਂ ਨਹੀਂ ਹੋਈ, ਕਿਤੇ ਖਰਾਬ ਤਾਂ ਨਹੀਂ ਹੈਗੀ। ਸੋ ਇਹ ਦੋਸਤੋ ਮੈਂ ਨਾ ਮੋਟਰ ਖੋਲੀ ਹੋਈ ਹੈ ਇਹਦੀ। ਠੀਕ ਆ, ਜਿੱਥੋਂ ਡਾਇਰੈਕਸ਼ਨ ਚੇਂਜ ਹੁੰਦੀ ਹੈ ਨਾ, ਇਹ ਪੂਰਾ ਯੂਨਿਟ ਆ ਖੋਲਿਆ ਹੋਇਆ ਮੈਂ। ਠੀਕ ਆ, ਇਹ ਆਪਣੀ ਮੋਟਰ ਆ, 12 ਵੋਲਟ ਮੋਟਰ ਆ। ਠੀਕ ਆ ਜੀ, ਹੁਣ ਸਮੱਸਿਆ ਇਹਦੇ ਵਿੱਚ ਕੀ ਆਏਗੀ, ਆਹ ਤੁਸੀਂ ਜਿਹੜਾ ਨਾ ਕਚਰਾ ਦੇਖ ਸਕਦੇ ਹੋ, ਇਹ ਜਿਹੜਾ ਕਚਰਾ ਨਾ ਸਾਈਡ ਤੇ ਆ ਜਿਹੜਾ। ਠੀਕ ਆ, ਇਹ ਕੀ ਹੋਇਆ ਕਿ ਜਿਹੜਾ ਸਾਡਾ ਗੇਅਰ ਆ ਨਾ, ਇਹ ਵਾਲਾ ਜਿਹੜਾ ਗੇਅਰ ਆ ਦੋਸਤੋ, ਇਹ ਗੇਅਰ ਆਪਣਾ ਜਿਹੜਾ ਹੋ ਚੁੱਕਿਆ ਖਰਾਬ। ਇੱਕ ਮਿੰਟ ਜੀ, ਹਾਂ ਥੋੜਾ ਨਾ ਫੋਕਸ ਕਰਨਾ ਔਖਾ ਹੋ ਰਿਹਾ। ਇਹ ਦੋਸਤੋ ਜਿਹੜਾ ਗੇਅਰ ਆ ਨਾ ਆਪਣਾ, ਗਰਾਰੀ ਜਿਹੜੀ ਆ ਘਸ ਚੁੱਕੀ ਆ, ਪਲਾਸਟਿਕ ਦੀ ਗਰਾਰੀ ਆ। ਠੀਕ ਆ, ਜੇ ਤਾਂ ਆਪਾਂ ਨੂੰ ਇਹ ਮਿਲ ਜਾਂਦਾ ਕੋਈ ਪੁਰਾਣੀ ਮੋਟਰ ਦੇ ਵਿੱਚੋਂ ਕੱਢ ਕੇ ਨਾਲ ਦਾ ਗੇਅਰ ਲੱਭ ਜਾਂਦਾ ਫਿਰ ਤਾਂ ਦੋਸਤੋ ਚੱਲ ਜੂਗੀ ਉਹ, ਨਹੀਂ ਤਾਂ ਫਿਰ ਇਹ ਪੂਰਾ ਯੂਨਿਟ ਆ ਜਿਹੜਾ ਚੇਂਜ ਕਰਨਾ ਪੈਣਾ, ਫਿਰ ਹੀ ਜਿਹੜਾ ਡਾਇਰੈਕਸ਼ਨ ਆਪਣੀਆਂ ਇਹ ਕੰਮ ਕਰਨਗੀਆਂ। ਠੀਕ ਹੈ ਜੀ, ਬਾਕੀ ਮੋਟਰ ਚੈੱਕ ਕਰ ਲੈਂਦੇ ਆ, ਇਹਨੂੰ 12 ਵੋਲਟ ਦੇ ਕੇ ਚੱਲਦੀ ਹੈ ਜਾਂ ਨਹੀਂ ਚੱਲਦੀ, ਕਿਸ ਕਾਰਨ ਕਰਕੇ ਜਾਮ ਹੋਇਆ। ਕਈ ਵਾਰੀ ਹੁੰਦਾ ਕੀ ਹੈ ਕਿ ਦੋਸਤੋ ਆਪਾਂ ਇਹਨੂੰ ਕੀ ਹੁੰਦਾ ਕਿ ਜਦੋਂ ਏਸੀ ਦੀ ਸਰਵਿਸ ਨਹੀਂ ਨਾ ਟਾਈਮ ਨਾਲ ਕਰਾਉਂਦੇ, ਇਹ ਆਪਾਂ ਨੂੰ ਇੰਡੀਕੇਟ ਪਹਿਲਾਂ ਹੀ ਕਰ ਦਿੰਦਾ ਵਾ ਆਪਣਾ ਜਿਹੜਾ ਸਿਸਟਮ ਆ ਡੈਮੇਜ ਹੋਣ ਤੋਂ ਪਹਿਲਾਂ ਹੀ, ਕਿ ਆਵਾਜ਼ ਆਉਣੀ ਕੋਈ ਟਿਕ ਟਿਕ ਦੀ ਜਾਂ ਕੋਈ ਹੈ ਨਾ, ਥੋੜ੍ਹੇ ਜਿਹੜੇ ਜਲਦੀ ਡਾਇਰੈਕਸ਼ਨ ਚੇਂਜ ਨਹੀਂ ਹੋਏਗੀ। ਆਪਾਂ ਜਿੱਦਾਂ ਫੇਸ ਵੱਲ ਨੂੰ ਹਵਾ ਕਰਦੇ ਜਾਂ ਪੈਰਾਂ ਵੱਲ ਨੂੰ ਕਰਦੇ ਤਾਂ ਡਾਇਰੈਕਸ਼ਨ ਜਿਹੜੀ ਹੈ ਜਲਦੀ ਚੇਂਜ ਨਹੀਂ ਹੁੰਦੀ। ਉਹਦਾ ਕਾਰਨ ਕੀ ਹੁੰਦਾ ਕਿ ਮਿੱਟੀ ਘੱਟਾ ਦੇਖ ਲਓ ਇਹਦੇ ਉੱਪਰ ਆਪਣਾ ਕਿੰਨਾ ਜੰਮਿਆ ਹੋਇਆ ਹੈ। ਠੀਕ ਆ, ਇਹ ਸ਼ਿਫਟਰ ਦੇ ਉੱਪਰ ਕਿੰਨਾ ਮਿੱਟੀ ਘੱਟਾ ਜੰਮਿਆ ਹੋਇਆ। ਠੀਕ ਆ, ਇਹਦੇ ਅੰਦਰ ਵੀ ਦੇਖ ਲਓ ਕਿੰਨਾ ਮਿੱਟੀ ਘੱਟਾ। ਤੁਹਾਡੀਆਂ ਸਲਾਈਡਾਂ ਨੇ ਨਾ, ਜਦੋਂ ਇਹ ਘੁੰਮੇਗੀ ਮੋਟਰ, ਸਲਾਈਡਾਂ ਜਿਹੜੀਆਂ ਨੂੰ ਜ਼ੋਰ ਲੱਗੇਗਾ ਕਚਰੇ ਦੇ ਨਾਲ, ਕਾਰਬਨ ਉੱਤੇ ਹੋਣ ਕਰਕੇ, ਕਿ ਕਚਰਾ ਹੋਣ ਕਰਕੇ ਜ਼ੋਰ ਲੱਗੂਗਾ। ਤੇ ਜੋ ਜ਼ੋਰ ਲੱਗੇਗਾ ਤਾਂ ਇਹ ਜਿਹੜੀਆਂ ਗਰਾਰੀਆਂ ਨੇ ਇਹ ਕੋਈ ਜ਼ਿਆਦਾ ਹੈਵੀ ਨਹੀਂ ਹੁੰਦੀਆਂ ਹੈਗੀਆਂ। ਇਹ ਜਿਹੜੇ ਗੇਅਰ ਦਿੱਤੇ ਹੋਏ ਨਾ ਇਹ ਕੋਈ ਜ਼ਿਆਦਾ ਹੈਵੀ ਨਹੀਂ ਹੁੰਦੇ ਹੈਗੇ, ਜਿਹਦੇ ਨਾਲ ਕੀ ਹੁੰਦਾ ਫਿਰ ਮੋਟਰ ਨੇ ਆਪਣਾ 12 ਵੋਲਟ ਮੋਟਰ ਆ ਦੋਸਤੋ ਹੈ ਨਾ, ਇਹਨੇ ਆਪਣਾ ਜ਼ੋਰ ਮਾਰ ਦੇਣਾ, ਇਹਨੇ ਨਹੀਂ ਰੁਕਣਾ ਹੈਗਾ। ਠੀਕ ਆ, ਲੇਕਿਨ ਆ ਜਿਹੜੀਆਂ ਗਰਾਰੀਆਂ ਦੇ ਦੰਦੇ ਜਿਹੜੇ ਵੱਡੇ ਜਾਣਗੇ ਪਲਾਸਟਿਕ ਦੇ। ਠੀਕ ਆ, ਤੇ ਇਹੀ ਕਾਰਨ ਹੁੰਦਾ ਸਮੇਂ ਸਿਰ ਜਿਹੜਾ ਏਸੀ ਦੀ ਸਰਵਿਸ ਵਗੈਰਾ ਕਰਵਾਇਆ ਕਰੋ। ਜੇ ਮਕੈਨਿਕ ਨਹੀਂ ਕੋਈ ਕਰਦਾ ਆਪਣਾ ਹੈ ਨਾ, ਤੁਹਾਨੂੰ ਖੁਦ ਦੱਸ ਕੇ ਕਰਵਾ ਲਿਆ ਕਰੋ, ਕੋਈ ਚੱਕਰ ਨਹੀਂ, ਸਮਾਂ ਵੱਧ ਲੱਗ ਜੇ ਥੋੜ੍ਹਾ ਹੈ ਨਾ। ਕੋਈ ਜਿਹੜੇ ਸਰਵਿਸ ਚਾਰਜਸ ਆ ਉਹ ਕੋਈ 200, 400, 500, 1000 ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਲੇਕਿਨ ਬਾਅਦ ਵਿੱਚ ਜਿਹੜਾ ਚੱਕਰ ਪੈ ਜਾਂਦਾ। ਠੀਕ ਆ, ਕਹਿ ਕੇ ਕਰਵਾ ਲਿਆ ਕਰੋ, ਥੋੜਾ ਸਾਧਨ ਆ ਜਿਹੜਾ ਆਪਣਾ ਬਚਿਆ ਰਹਿੰਦਾ। ਠੀਕ ਹੈ ਜੀ, ਸਾਰੀ ਜੌਬ ਦੋਸਤੋ ਡਨ ਹੋ ਗਈ। ਠੀਕ ਆ ਜੀ, ਸਾਰਾ ਕੰਮ ਜਿਹੜਾ ਬਿਲਕੁਲ ਸਸਪੈਂਸ਼ਨ ਦਾ ਕਰਤਾ, ਸਾਰਾ ਕੁਝ ਹੋ ਗਿਆ। ਤੇ ਹੁਣ ਨਾ ਫਾਈਨਲੀ ਦੋਸਤੋ ਟੈਸਟ ਡਰਾਈਵ ਤੇ ਆ, ਤੇ ਇੱਕ ਦੋ ਪ੍ਰੋਬਲਮ ਅਜੇ ਇਦਾਂ ਦੀਆਂ ਦੋਸਤੋ ਹੋਰ ਹੈਗੀਆਂ ਨੇ ਗੱਡੀ ਵਿੱਚ, ਕਿ ਇੱਕ ਤਾਂ ਜਿਹੜਾ ਇਹਦਾ ਪਾਵਰ ਸਟੀਅਰਿੰਗ ਆ ਦੋਸਤੋ, ਰੈਕ ਅਸੈਂਬਲੀ ਆ ਆਪਣੀ, ਰੈਕ ਅਸੈਂਬਲੀ ਦੇ ਵਿੱਚ ਵੀ ਪ੍ਰੋਬਲਮ ਹੈਗੀ ਆ। ਠੀਕ ਆ, ਕਿਉਂਕਿ ਜਦੋਂ ਗੱਡੀ ਆਪਣੇ, ਜਦੋਂ ਆਪਾਂ ਇਹਦੀ ਸਸਪੈਂਸ਼ਨ ਖੋਲੀ ਨਾ ਚੁੰਮਟੇ, ਇੱਕ ਤਾਂ ਸਮਾਂ ਘੱਟ ਸੀਗਾ, ਦੂਜੇ ਜਿਹੜੇ ਚੁੰਮਟਿਆਂ ਦੇ ਜਿਹੜੇ ਵੱਡੇ ਬੁਸ਼ ਹੁੰਦੇ ਆ ਨਾ, ਜਿਹੜੇ ਦੋਸਤੋ ਚੁੰਮਟਿਆਂ ਦੇ ਵੱਡੇ ਬੁਸ਼ ਹੁੰਦੇ ਆ ਨਾ ਜਿਹੜੇ ਗੋਲ, ਠੀਕ ਆ ਜੀ, ਜਿਹੜੇ ਪਿੱਛੇ ਵਾਲੇ ਬੁਸ਼ ਹੁੰਦੇ ਆ, ਉਹ ਦੋਸਤੋ ਬਿਲਕੁਲ ਕੱਟੇ ਹੋਏ ਸੀਗੇ। ਉਹਦੇ ਕਹਿ ਲਓ ਕਿ ਉਹਦੇ ਵਿੱਚੋਂ ਦੀ ਨਾ ਸਟੱਡ ਪਿਆ ਹੁੰਦਾ 18 ਨੰਬਰ ਦਾ, ਉਹ ਤਾਂ ਕਰਕੇ ਬਾਹਰ ਨਹੀਂ ਨਿਕਲੇ। ਜੇ ਸਟੱਡ ਨਾ ਪਿਆ ਹੁੰਦਾ ਤਾਂ ਬੁਸ਼ ਦਾ ਕਦੋਂ ਦੇ ਮਤਲਬ ਕਿ ਪਰਲੋਕ ਜਿਹੜਾ ਨਾ ਉਹ ਸੁਧਾਰ ਗਏ ਹੋਣੇ ਸੀ, ਹੈ ਪਧਾਰ ਗਏ ਹੋਣੇ ਪਰਲੋਕ, ਬਹੁਤ ਜ਼ਿਆਦਾ ਡਿੱਗ ਗਏ ਹੋਣੇ ਸੀਗੇ। ਤੇ ਉਹ ਰੈਕ ਅਸੈਂਬਲੀ ਦੀ ਪ੍ਰੋਬਲਮ ਆ, ਉਹ ਕਸਟਮਰ ਨੂੰ ਦੱਸ ਦਾਂਗੇ ਆਪਾਂ ਜੋ ਵੀ ਹੈਗੀ ਆ। ਤੇ ਬਾਕੀ ਪਾਵਰ ਸਟੀਅਰਿੰਗ ਆ ਜਿਹੜਾ ਦੋਸਤੋ ਬਿਲਕੁਲ ਵਧੀਆ ਓਕੇ ਰਿਪੋਰਟ ਹੋ ਚੁੱਕਿਆ, ਰਿਪੇਅਰ ਕਰਦੀ ਸੀਗੀ ਮੋਟਰ, ਬਿਲਕੁਲ ਵਧੀਆ ਚੱਲਦੀ ਪਈ ਆ, ਕੋਈ ਦਿੱਕਤ ਨਹੀਂ। ਸਸਪੈਂਸ਼ਨ ਕਰ ਦਿੱਤੀ, ਜਿਹੜਾ 에ਅਰ ਦਾ ਫਲੋ ਸੀਗਾ ਉੱਪਰ ਡਾਇਰੈਕਸ਼ਨਾਂ ਕੰਮ ਨਹੀਂ ਸੀ ਕਰਦੀਆਂ, ਉਹ ਵੀ ਦੋਸਤੋ ਖੋਲ ਕੇ ਰਿਪੇਅਰ ਕਰਕੇ ਚੱਲਣਯੋਗ ਕਰ ਦਿੱਤੀ। ਤੇ ਇੱਕ ਕਲੱਚ ਤੁਹਾਨੂੰ ਪਤਾ ਸੀਗਾ ਕਿ ਕਲੱਚ ਦੱਬੇ ਬਿਨਾਂ ਹੀ ਸਟਾਰਟ ਹੋ ਜਾਂਦੀ ਆ, ਪੁਸ਼ ਬਟਨ ਗੱਡੀ ਹੈ, ਪੁਸ਼ ਬਟਨ ਸਟਾਰਟ ਆ ਇਹ ਜਿਹੜਾ ਮਾਡਲ ਹੈਗਾ। ਠੀਕ ਹੈ ਜੀ, ਤੇ ਇਹਦੇ ਵਿੱਚ ਕੀ ਹੁੰਦਾ ਕਿ ਬਿਨਾਂ ਕਲੱਚ ਤੋਂ ਆਪਾਂ ਜਿਹੜੀ ਹੈ ਗੱਡੀ ਸਟਾਰਟ ਨਹੀਂ ਕਰ ਸਕਦੇ। ਲੇਕਿਨ ਹੋਇਆ ਕੀ ਸੀਗਾ ਕਿ ਕਲੱਚ ਦਾ ਸਵਿਚ ਖਰਾਬ ਹੋਣ ਕਰਕੇ ਉਹ ਡਿਸਟਰਬੈਂਸ ਸੀਗੀ ਸਿਸਟਮ ਦੇ ਵਿੱਚ, ਤੇ ਉਹ ਰਿਪੇਅਰ ਕਰਤਾ, ਬਿਲਕੁਲ ਓਕੇ ਰਿਪੋਰਟ ਕਰ ਦਿੱਤੀ ਹੈ ਦੋਸਤੋ ਗੱਡੀ। ਸੋ ਭਾਜੀ ਹੁਣੀ ਸਾਡੇ ਕੋਲੋਂ ਦਸੂਹੇ ਦੇ ਲਾਗੇ ਜਾਗੇ ਪਿੰਡ ਪੈਂਦਾ ਇਹਨਾਂ ਦਾ, ਮੱਕੇ ਦੀਆਂ ਦਸੂਹਾ ਜਲੰਧਰ ਨੂੰ ਜਾਂਦਿਆਂ, ਤੇ ਉੱਥੋਂ ਭਾਜੀ ਹੁਣੀ ਸਾਡੀ ਵੀਡੀਓ ਦੇਖ ਕੇ ਹੈ ਨਾ, ਵੀਡੀਓ ਦੇਖ ਕੇ ਇਹਨਾਂ ਨੂੰ ਪ੍ਰੋਬਲਮ ਸੀਗੀ ਸਟੀਅਰਿੰਗ ਦੀ, ਇਹਨਾਂ ਨੇ ਵੀਡੀਓ ਸਰਚ ਕੀਤੀ ਤਾਂ ਆਪਣੀ ਵੀਡੀਓ ਚੰਗੀ ਲੱਗੀ ਇਹਨਾਂ ਨੂੰ,
ਤੇ ਭਾਜੀ ਹੁਣੀ ਵੀਡੀਓ ਵੇਖ ਕੇ ਆਪਣੇ ਕੋਲੋਂ ਦੋਸਤੋ ਸਪੈਸ਼ਲ ਕੰਮ ਕਰਵਾਉਣ ਆਏ ਹੋਏ ਆ ਤੇ ਆਪਣੇ ਵੱਲੋਂ ਸਾਡੀ ਪੂਰੀ ਕੋਸ਼ਿਸ਼ ਰਹੀ ਹੈ ਕਿ ਭਾਜੀ ਨੂੰ 101% ਆ ਜਿਹੜਾ ਆਪਾਂ ਆਪਣਾ ਸਹਿਯੋਗ ਦਈਏ ਤੇ ਵਧੀਆ ਜੋਬ ਆ ਜਿਹੜੀ ਵਧੀਆ ਕੰਮ ਕਰਕੇ ਦਈਏ। ਠੀਕ ਹੈ ਜੀ। ਸੋ ਆਪਾਂ ਤਾਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਬਿਲਕੁਲ ਪਰਫੈਕਟ ਕਰ ਦਿੱਤਾ ਕੰਮ। ਬਾਕੀ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਡਾ ਕੰਮ ਉਹ ਵੀ ਤੁਸੀਂ ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗੇਗੀ ਵੀਡੀਓ ਤਾਂ ਯਾਰ ਆਪਣੇ ਗਰੁੱਪ ਵਿੱਚ ਸ਼ੇਅਰ ਕਰ ਦਿਆ ਕਰੋ, ਕਿਸੇ ਵੀਰ ਭਰਾ ਕਿਸੇ ਨਾ 5-7 ਬੰਦਿਆਂ ਨੂੰ 10 ਨੂੰ ਸ਼ੇਅਰ ਕਰ ਦਿਆ ਕਰੋ ਵੀਡੀਓ, ਤਾਂ ਜੋ ਕਿਸੇ ਵੀਰ ਭਰਾ ਦੇ ਹੋਰ ਵੀ ਕਿਸੇ ਦੇ ਆਪਾਂ ਕੰਮ ਆ ਸਕੀਏ ਕਿ ਕੋਈ ਫਾਇਦਾ ਲੈ ਸਕੇ। ਹੁਣ ਦੇਖੋ 8000 ਸਮਥਿੰਗ ਸੀਗੀ ਦੀ ਮੋਟਰ, 8000 ਦੇ ਆਸ-ਪਾਸ ਆ ਜਿਹੜੀ ਦੀ ਦੋਸਤੋ ਮੋਟਰ ਸੀਗੀ ਪਾਵਰ ਸਟੀਅਰਿੰਗ ਦੀ। ਠੀਕ ਆ ਜੀ। ਤੇ ਉਹ ਮਤਲਬ ਕਿ 2500 ਰੁਪਏ ਦੇ ਵਿੱਚ ਦੋਸਤੋ ਆਪਾਂ ਜਿਹੜੀ ਉਹ ਰਿਪੇਅਰ ਕਰ ਦਿੱਤੀ ਮੋਟਰ। ਕਿੱਥੇ 8000 ਔਰ ਕਿੱਥੇ 2500 ਰੁਪਏ। ਠੀਕ ਆ ਜੀ। 2500 ਰੁਪਏ ਦੇ ਵਿੱਚ ਰਿਪੇਅਰ ਕਰ ਦਿੱਤੀ ਔਰ ਫਸਟ ਕਲਾਸ ਚੱਲਦੀ ਪਈ ਆ। ਗਰੰਟੀ ਆ ਖਰਾਬ ਨਹੀਂ ਹੁੰਦੀ ਮੋਟਰ ਜਿੰਨਾ ਚਿਰ ਗੱਡੀ ਚੱਲੇਗੀ। ਠੀਕ ਆ ਜੀ। ਸੋ ਵਧੀਆ ਲੱਗੀ ਤੇ ਦੋਸਤੋ ਫੋਲੋ ਕਰਿਓ ਚੈਨਲ ਨੂੰ। ਸੋ ਮਿਲਾਂਗੇ ਅਗਲੀ ਵੀਡੀਓ ਦੇ ਉੱਤੇ ਕਿਸੇ ਨਵੇਂ ਟੌਪਿਕ ਦੇ ਨਾਲ। ਧੰਨਵਾਦ ਜੀ।